उठेंगे, खड़ा हो, खड़ा हो, तुम्हारा पैर ही ना है, धक्का तोड़ दिया करा। ओके हो गया बापू, मैं और दस की करा, और दस की करा, मैं सारा अपने खाप के होना काम तू, हैं, खेत कटो कट गिरा था मार लेगा तू, और मैं इतनों नहीं जाएगा खेत भूता, नड़े तो उन्हों कह जा करना, वो तो सारा दिन अंदर बड़े बैठा रहेगा का, कि तेरे तो पूरा कोई बाहर ना पाना चाहिए था, चढ़ना चाहिए था तुम बाहर ना, वो आपका आपका काम करूँगा, आपका केड़ा जाता हो गया था, मैं तो कभी जाता देखे नहीं है, ज्यादा नहीं दिखा, नड़े मैं कल का फेशियल कराएगा, खेत जाते मेरा रंग काला हो जूगा, तू नहीं काला हो सकता, तू पहले बहुत काला है, नड़े सप नु सप लड़े तो जय जी नु करे, ओ मैं तो नहीं जाएगा बापू खेत, हां ज्यादा मेरा ब्याह कर दे, बंदा वांगू सीधा होगा काम कर ला, रिश्ते तेन बथेरे आ जाएंगे, मैं की करा हूं दस, मैं तो बथेरे लोगों को भुजिया के बिस्कुट लिया लगे खवासे, हूँ जो अगला फिट नहीं करके आता तो ये पुत मेरा की कसूर है दस, वो मेरा तो हौसला टुटिया पाया बापू, इन्ने तो रिश्ते आ गए मुड़ गए, तो फिर हूँ मैं की करा, उस सेकड़ों किसी बाबे उबे को जाया तागा तबीत लिया कोई, जे तागे तबीता रिश्ते होने लग गए तो फिर बाबे आप को छड़े फिरन, और मैनू नहीं पता ज्यादा मेरा विह कर दे काम मैं आप ही कर लग जू, उन्ना चिर मैं डक्का नहीं तोड़ता, डक्का नहीं तोड़ता इतने प्यार ही, और मैनू नहीं पता बापू हूँ मेरा दिमाग ना खा जा, कर ला हूं कट्ठी भरपाई भाई चकना पैदा, पता नहीं की खांदी है पिंदर वांग रोटी लगा दी है, ओ सुआन वाले गुड़गुड़ करी जाना तू भी, मैनू लगता फिर अज अड्डा लाई बैठा है बापू नाल बोली जांदा, ओ इना दा रोज ही गंदा प्लेस है, की करी जावां बापू अड्डा होनी, ओ वड्या हां पू, ओ गल सुन ला यार तू, ओ मेरे नाल रोज ही लड़दा रहंदा पतंदरा, ਕੀ ਕਹਿੰਦਾ ਹੁਣ ਉਹ ਮੈਨੂੰ ਕਹਿੰਦਾ ਮੇਰੇ ਤਾਂ ਵਿਆਹ ਕਰਵਾ, ਹੁਣ ਕਿਹੜਾ ਦੇ ਤੂੰ ਲਟਕੀ ਉਹਨੂੰ ਕੰਮ ਨਹੀਂ ਕਰਦਾ ਧੰਦਾ ਨਹੀਂ ਕਰਦਾ ਉਹ, ਹਾਂ ਕੁੜੀ ਭਾਲਦਾ, ਉਹ ਭਾਈ ਪਾਲੀ ਉਹ ਤੂੰ ਹੀ ਦੇਖ ਲੈ ਭਾਈ ਆਪਦੇ ਪਿੰਡੋਂ ਕੋਈ, ਬਾਪੂ ਜੀ ਮੈਂ ਤਾਂ ਜਿੰਨੀ ਬਾਤ ਆ ਹੋਈ ਮੈਂ ਤਾਂ ਉਨੀ ਲਾਤੀ, ਹੁਣ ਮੈਂ ਕੀ ਕਰਾਂ ਉਹਦੇ ਸੰਜੋਗ ਚ ਕੁੜੀ ਹੋਣੀ ਹੈਗੀ, ਮੇਰਾ ਕਿਹੜਾ ਜੀ ਨਹੀਂ ਕਰਦਾ ਹੈਗਾ ਵੀ ਕਰਾ ਦੀਏ ਪਰੇ ਮੇਰਾ ਕੰਮ ਵੰਡਿਆ ਜਾਊਗਾ, ਫਿਰ ਭਾਈ ਇਹਦਾ ਕੋਈ ਨਾ ਕੋਈ ਹੱਲ ਤਾਂ ਕੱਢਣਾ ਹੀ ਪੁੱਤ, ਓਏ ਹੱਲ ਬਾਪੂ ਹੁਣ ਦੱਸ ਨੂੰ ਕਿ ਬਿਹਾਰ ਚੋਂ ਬਈਆ ਰਾਣੀ ਲਿਆ ਦੀਏ, ਕੰਮ ਧੰਦਾ ਕਰੂਗਾ ਕੋਈ ਫਿਰ ਕੁੜੀ ਵੀ ਦੇ ਦੂਗਾ, ਕੰਮ ਤਾਂ ਕਰਦਾ ਨਹੀਂਗਾ, ਓਏ ਆਹੀ ਗੱਲ ਤਾਂ ਮੈਂ ਕਹਿਣਾ ਵੀ ਜੇ ਤੂੰ ਕੰਮ ਧੰਦਾ ਕਰੇਗਾ ਲੋਕ ਤੈਨੂੰ ਆਪੇ ਰਿਸ਼ਤਾ ਕਰਵਾਉਣਗੇ, ਨਾਲੇ ਬਾਪੂ ਹੋਰ ਮੇਰੀ ਗੱਲ ਸੁਣ, ਤੀਜੇ ਦਿਨ ਜਾ ਕੇ ਫੇਸ਼ੀਅਲ ਕਰਾਇਆ ਹੁੰਦਾ, ਇੰਨੇ ਪੈਸੇ ਕਰੀ ਬੈਠਾ ਤੇ 1200 ਕਰੀ ਬੈਠਾ ਗਾ, ਦੇਖ ਲੈ ਇੰਨੇ ਰੁਪਏ ਲਾਤੇ ਰੰਗ ਉਹਦਾ ਫੇਰ ਵੀ ਨਹੀਂ ਸਾਫ਼ ਹੋਇਆ, ਮੂੰਹ ਦੇਖ ਜਿਵੇਂ ਚੰਨ ਨੂੰ ਗ੍ਰਹਿਣ ਲੱਗਿਆ ਹੁੰਦਾ, ਉਹੀ ਤਾਂ ਗੱਲ ਆ ਜਿਹੜੇ 4 ਰੁਪਏ ਕਮਾਉਣੇ ਆਗੇ ਹੁਣ ਇਹ ਜਾ ਕੇ ਫੌਜ਼ਰ ਲੈ ਆਉਂਦਾ ਜਾ ਕੇ, ਬਾਪੂ ਤੂੰ ਦਿਆ ਨਾ ਕਰ ਇਹਨੂੰ ਪੈਸੇ ਨਾਲੇ ਤੇਰੀ ਜੇਬ ਚੋਂ ਕੱਢਦਾ ਹੈ, ਜੇ ਦਿੰਦੇ ਨੇ ਤਾਂ ਫਿਰ ਰੌਲਾ ਪਾਉਂਦਾ ਕਿ ਮੈਨੂੰ ਪੈਸੇ ਨਹੀਂ ਦਿੰਦੇ ਤੁਸੀਂ, ਉਹ ਫੇਸ਼ੀਅਲ ਤਾਂ ਇਹ ਵੀ ਕਦੇ ਕਰਾਇਆ ਐਡੀ ਹੋ ਗਈ, ਨਾਲੇ ਮੇਰੀ ਗੱਲ ਸੁਣੋ ਬਾਪੂ, ਐਵੇਂ ਚੰਬਲਾ ਆ ਕਿਸੇ ਫੈਕਟਰੀ ਫੁਕਟਰੀ 'ਚ ਲਾ ਦੇ, ਆਪੀ ਘਰੇ ਬੈਠਾ ਤੇ ਨਾਲੇ ਆਟਾ ਗਿਆ ਸੀ, ਆਟਾ ਨਹੀਂ ਉਹ ਧਰ ਕੇ ਆਇਆ, ਖਾਣ ਨੂੰ ਤਾਂ 18 ਰੋਟੀਆਂ ਮੂਰੇ ਹੋ ਜਾਂਦੇ, ਚਲ ਭਾਈ ਆਟਾ ਤਾਂ ਮੈਂ ਪਿਹਾ ਰੂੰ ਕੋਈ ਗੱਲ ਨਹੀਂ, ਪਰ ਗੱਲ ਇਹ ਆ ਵੀ ਅੱਜ ਇਹਨੂੰ ਰੋਟੀ ਨਹੀਂ ਦੇਣੀ, ਨਾਲ ਰੋਟੀ ਦੇਣੀ ਆ, ਮੈਂ ਤਾਂ ਕਹਿਣੀ ਮੈਂ ਤਾਂ ਆਪ ਨਹੀਂ ਪੱਕਦਾ ਭਾਈ ਉਹਦਾ ਅੰਨਾ, ਬਾ ਠੀਕ ਆ ਹੁਣ ਕਹਿ ਦੇ ਕੇ ਕੰਮ ਕਰੇਗਾ ਤਾਂ ਰੋਟੀ ਮਿਲੂਗੀ ਜੀ, ਗੰਡੀ ਲਾ ਕੇ ਤੋਂ ਠੀਕ ਆ, ਤੇ ਨਹੀਂ ਭਰਾ ਨਹੀਂ ਮੈਂ ਤਾਂ ਉਹਨਾਂ ਲੱਤਾਂ ਆਪਣੀਆਂ ਵੱਡਾ ਨਗੌਰੀ ਸਾਲਾ ਆਪਣਾ ਰਿਸ਼ਤਿਆਂ ਦਾ, ਲੱਗਦਾ ਅੱਜ ਵਾਲੀ ਲੜਾਈ ਤਾਂ ਕੰਮ ਆ ਗਈ, ਚੱਲੀ ਜਾਂਦੀਆਂ ਗੱਲਾਂ, ਹਾਂ ਆਉਂਦਾ ਲੱਗਦਾ ਅੱਜ ਤਾਂ ਰੱਬ ਕੁਛ ਕਰ ਵੀ ਦੇ ਹੀ ਦੇ, ਕੋਈ ਤੂੰ ਕੰਮ ਧੰਦਾ ਕਰ ਲਿਆ ਕਰ ਪਿਆ ਇੱਥੇ ਹੁਣ, ਯਾਰ ਕੰਮ ਧੰਦੇ ਨੂੰ ਕਿੰਨਾ ਕੁ ਕੰਮ ਆ ਖੇਤ, ਤੁਸੀਂ ਉਹੀ ਰੋਈ ਜਾ, ਉਹ ਖੇਤ ਦੀ ਗੱਲ ਹੀ ਬਾਪੂ ਬੋਲੀ ਜਾਂਦਾ ਹੈਗਾ, ਬਾਪੂ ਕਦੇ ਚੁੱਪ ਸੁਣਿਆ ਤੈਂ, ਓਏ ਚੁੱਪ ਸੁਣਿਆ ਕਿ ਜਦੋਂ ਮਾਂ ਹੁੰਦੀ ਸੀ, ਹੁਣੀ ਚੁੱਪ ਕਰਦਾ ਉਹ, ਫਿਰ ਉਹਦਾ ਤਾਂ ਰੋਜ਼ ਦਾ ਹੀ ਕੰਮ ਆ, ਰੋਜ਼ ਦਾ ਕੰਮ ਤੇਰਾ ਕੀ ਰੋਜ਼ ਦਾ ਕੰਮ ਨਹੀਂ, ਜਿਹੜਾ ਰਹਿਣਾ ਇੱਥੇ ਖਾਲਿਆ ਪੀਲਿਆ ਹੱਕ ਲਿਆ ਹੋਰ ਕੰਮ ਨਹੀਂ ਤੈਨੂੰ, ਉਹ ਕੰਮ ਕਰਾਂ ਕੀ ਦੱਸ, ਮੇਰੇ ਬਗ ਜਾ ਕਰ ਖੇਤ ਜਾਏਗਾ ਉੱਤੇ ਮੇਰੀ ਕੰਮ ਕਰੇਗਾ, ਆਪਾਂ ਤੂੰ ਨਹੀਂ ਬਈ ਜਾਈਦਾ ਖੇਤ ਖੂਤ, ਪਹਿਲਾਂ ਮੇਰਾ ਵਿਆਹ ਕਰੋ ਮੈਂ ਫੇਰ ਖੇਤ ਜਾਊਂ, ਉਹ ਤੈਨੂੰ ਦੱਸ ਨੂੰ ਕਿਹਨਾਂ ਫੇਰੇ ਦਾ ਵਾਦਾ ਕਰ ਦੋ ਇਹਦਾ ਵਿਆਹ, ਵਿਆਹ ਤਾਂ ਕਰਨੇ ਤੂੰ ਆਪਦਾ ਕਿਵੇਂ ਕਰਾ ਲਿਆ ਸੀ ਤੈਂ, ਪਰ ਤੂੰ ਕਰਾ ਲਿਆ ਜਿਵੇਂ ਮੈਂ ਕਰਾਇਆ, ਮੇਰੇ ਤਾਂ ਮੱਛੀ ਜਾਂਦਾ ਬਿਨਾਂ ਗੱਲ ਤੋਂ, ਤੇਰੇ ਤੇ ਮੱਛਾਂ ਨਾ ਲੈ, ਤੂੰ ਵਿਆਹ ਕਰਾ ਲੈ ਮੇਰੇ ਬਾਰੇ ਤੁਸੀਂ ਸੋਚਦੇ ਨਹੀਂ, ਕਿਉਂ ਨਹੀਂ ਸੋਚਦੇ, ਤੇਰੀ ਭਾਬੀ ਨੂੰ 20 ਵਾਰੀ ਕਹਿਤਾ, ਹੁਣ ਤੇ ਜਿੰਨੀਆਂ ਫੋਟੋਆਂ ਭੇਜਿਆ ਫੋਟੋ ਦੇ ਕੀ ਨਾ ਕਰ ਦਿੰਦਾ, ਤੇਰੀ ਫੋਟੋ ਤੇ ਫਿਲਟਰ ਵੀ ਫੇਲ ਹੋ ਗਏ, ਫਿਲਟਰ ਫੇਲ ਹੋ ਗਏ, ਇਹ ਚੀਜ਼ਾਂ ਮੈਨੂੰ ਸਾਰੀਆਂ ਪਤਾ ਨਹੀਂ, ਮੈਨੂੰ ਨਹੀਂ ਪਤਾ, ਪਹਿਲਾਂ ਮੇਰਾ ਵਿਆਹ ਕਰੋ ਫੇਰ ਜਿੰਨਾ ਮਰਜ਼ੀ ਕੰਮ ਕਰਾਈਏ, ਵਿਆਹ ਤਾਂ ਤੇਰਾ ਕਰਦਾ ਕੀ ਗੱਲ ਸੁਣਦਾ ਮੇਰੀ, ਆ ਜਿਹੜੇ ਫਾਲਤੂ ਪੈਸੇ ਖਰਚ ਨਾ, ਆ ਫੇਸ਼ੀਅਲ ਕਰਾਇਆ ਕਦੇ ਕੁਛ ਕਰਾਇਆ, ਜੇ ਅੱਜ ਤੋਂ ਬਾਅਦ ਪੈਸੇ ਮੰਗੇ ਬਾਪੂ ਤੋਂ ਹਿਸਾਬ ਲਾ ਲਈ, ਲੈ ਪੈਸੇ ਤਾਂ ਮੈਂ ਐਂ ਲਾਉਂ ਜਿੰਨਾ ਚਿਰ ਵਿਆਹ ਨਹੀਂ ਕਰਦੇ,
मेरी गल सुन भरावा आ बने तेरे को हाथ अपने आप लभ ला साडे तो ये काम होंगे समझ गया ना तुसी तो आप ही करोगे लै फिर ये भी अड़ी है मेरी मैं भी हूं आपसे ही सीधी जमीन बेचूंगा फिर लेके आऊ आए कि मैं बेचेगा जमीन तू फिर कर दो ब्याह मेरा आपकी भाभी के पैर डिग जा जाके शायद कुछ करते तेरा ओए उन्हूं तो मैं रोज ही मत्थे टेकदा गल तो सुनती नहीं मेरी वो मत्थे टेक के कुछ नहीं होंगे वो तेरी भाभी सूट साट लिया के दे कोई तू तो रुपये का मत्था टेक के रुपया फड़ा फिर लै ये गल सूट तो मैं तड़के ही लिया दूँ और मैं तो उन्होंने फुलकारी वाला सूट लिया दूँ चल है क्या पैसा लिया दी मेरी गल सुनो जी क्यों आई मज मूरे पीण बजाई है तुसी चलो रोटी खाओ और दिमाग भी इस करी जाने आजो ओ भाभी आ मेरी गल सुनी आ मेरे वास्ते ना दो खीरे कट दे क्यों ओ मैं खा दे धरने हां ओ सानू सलाद च नहीं मिलदे खा नू इन्हें खाए धरने चल पता किन्ने महंगे होवे ना मेरी गल सुन ला तेरे मूरे सारे प्रोडक्ट ना फेल ने तू रहण दे किधर है तेरा ब्याह होण वाला ओए मैं यार पता तुसी मचदे हो मेरे तो असि क्यों मचिए साडी मच्चे जुत्ती आहो यार के मच दो तेनों सोणी लेके आऊं मैनू सदे नहीं रोटी बार ओ अभी बग जाने हां इन्हां ने केड़ा फोर मारना तेन लग जू पता मैं आपका हम कर चाचा कि मुंडा गया से अपना टिंका अपने को ਕੀ ਕਹਿੰਦਾ ਤੈਨੂੰ ਬੜਾ ਰੌਲਾ ਪਾਈ ਜਾਂਦਾ ਕੀ ਗੱਲ ਬਾਤ ਆ ਘਰੇ ਨਾ ਇਹੋ ਜੀ ਕੀ ਗੱਲ ਹੋ ਗਈ ਉਹ ਤੁਸੀਂ ਦੱਸੋ ਮੈਨੂੰ ਕੀ ਪਤਾ ਕੀ ਗੱਲ ਹੋ ਗਈ ਮੈਂ ਤਾਂ ਪੁੱਛਣ ਆਇਆ ਤੈਨੂੰ ਸਾਨੂੰ ਤਾਂ ਐ ਕਹਿੰਦਾ ਮੇਰਾ ਵਿਆਹ ਕਰ ਦੇਣੀ ਮੈਂ ਜ਼ਮੀਨ ਵੇਚ ਦੂੰ ਤੇ ਵਿਆਹ ਕਰ ਦੋ ਫਿਰ ਵਿਆਹ ਦਾ ਉਮਰ ਹੈ ਮੁੰਡੇ ਦੀ ਵਿਆਹ ਕਰਨਾ ਚਾਹੀਦਾ ਵਿਆਹ ਕਰਾਉ ਕੌਣ ਆ ਭੋਲੇ ਬਾਈ ਗੱਲ ਤਾਂ ਤੇਰੀ ਠੀਕ ਆ ਰਿਸ਼ਤਾ ਤਾਂ ਉਹ ਕਰਾਉਣ ਨੂੰ ਫਿਰਦਾ ਉਹ ਮੇਰੇ ਕੋਲ ਆਇਆ ਸੀ ਟਿੰਕਾ ਉਹ ਮੇਰੇ ਕੋਲ ਤਾਂ ਜ਼ਮੀਨ ਵੇਚਣ ਦੀ ਗੱਲ ਕਰੀ ਜਾਂਦਾ ਸੀ ਤੇ ਫਿਰ ਮੈਂ ਸੋਚਿਆ ਮੈਂ ਕਿਹਾ ਇਹ ਗੱਲ ਗਲਤ ਕਰ ਰਿਹਾ ਮੁੰਡਾ ਮੈਂ ਮੁੰਡੇ ਨੂੰ ਜਾ ਕੇ ਦੱਸਾਂ ਮੇਰੇ ਕੋਲ ਸਕੀਮ ਹੈ ਇਹਦੇ ਨਾਲ ਮੁੰਡਾ ਵੀ ਬਚ ਰਹੂ ਤੇ ਨਾਲੇ ਆਪਣੀ ਜ਼ਮੀਨ ਵੀ ਬਚ ਰਹੂ ਕਰਤਾ ਤੇਰੀ ਠੀਕ ਹੈ ਚਾਚਾ ਇਹੀ ਕਰਦੇ ਆ ਤਾਂ ਚੱਲ ਠੀਕ ਹੈ ਠੀਕ ਲੈ ਵੀ ਕਰਾਂ ਦੱਬ ਦੇ ਕਿੱਲੀ ਕਰਾਂ ਹਾਂ ਓਏ ਤੂੰ ਕਿੱਧਰ ਫਿਰਦਾ ਇੱਧਰ ਤੂੰ ਵੀ ਆਏ ਕਮਰੇ 'ਚ ਓ ਮੈਂ ਤਾਂ ਬਾਪੂ ਵਾਲੀ ਲੱਭਦਾ ਫਿਰਦਾ ਸੀ ਉਹ ਘਰ ਦੀ ਓਏ ਟਾਈਮ ਦੇਖ ਲੈ 6 ਵੱਜ ਕੇ ਬਾਪੂ ਨੇ ਛੱਡੀ ਹੋਣੀ ਇੱਥੇ ਚੜ ਕੇ ਆਉਣਾ ਉਹ ਬਾਪੂ ਵੀ ਨਾ ਸਾਰੀ ਨਵੇੜ ਦਿੰਦਾ ਓਏ ਫਿਰ ਤੂੰ ਨਵੇੜ ਦੇਂਗਾ ਜਾਂ ਉਹਨਾਂ ਨਵੇੜੀ ਨਾਲੇ ਮੇਰੀ ਗੱਲ ਸੁਣਦਾ ਕੱਲ ਨੂੰ ਕਿਤੇ ਨਿਕਲਣਾ ਨਹੀਂ ਕੁੜੀ ਦੇਖ ਕੇ ਆਉਣੀ ਤੇਰੇ ਵਾਸਤੇ फिर मैं
लो जी आप हो गए रेडी। ओ भाभी भाभी ओ भाभी बे हां होगी मैं तो तैयार ओ मैं तो आया नहीं हाँ। ओ भाई वाली नाभी पग तो काट दे ना क्यों ओ बांध ले गए नाले मेरी गल सुन मैं तो तैयार हो गया तू भी अपना फर्ज निभा दे की करा बे मैं ओ सुरमा पा ले मेरे बे सुरमा ब्याह वाले दिन पाईना हुंदा देखण तो आप कुड़ी जाने हो जाओ ओ मेरी गल सुन ਆਪਾਂ ਦੇਖਣ ਦਾ ਜਾਣੇ ਆ ਆਪਾਂ ਤਾਂ ਲੈ ਕੇ ਆਵਾਂਗੇ ਅੱਛਾ ਹੋਰ ਛੱਡ ਛੁੱਟ ਕੇ ਨਹੀਂ ਆਉਂਦੇ ਲੈ ਕੇ ਆਵਾਂਗੇ ਆਪਾਂ ਬਾਪੂ ਦੇਖ ਕੇ ਤਿਆਰ ਹੋ ਗਿਆ ਕਿ ਨਾ ਮੈਂ ਦੇਖ ਕੇ ਆਵਾਂਗਾ ਇੰਨੇ ਚਾਹ ਪਾਣੀ ਉਹਦੀ ਤੁਸੀਂ ਕੁੜੀ ਦੇ ਠੀਕ ਹੈ ਕੁੜੀ ਦਾ ਕੱਦ ਕੱਦ ਤਾਂ ਵਧੀਆ ਬਾਪੂ ਹਣਾ ਉਹ ਹਾਂ ਪੁੱਤਾ ਹਾਂ ਕੱਦ ਕੱਦ ਦਾ ਸੁਪਨਾ ਬਹੁਤ ਹੈ ਚਲ ਵਧੀਆ ਬਾਪੂ ਆਪਾਂ ਤਾਂ ਨਾਲੇ ਵਿਆਹ ਵੀ ਛੇਤੀ ਲੈ ਲਾਂਗੇ ਵਿਆਹ ਉਹ ਭਾਈ ਗੱਲ ਤੇਰੀ ਜਮਾਂ ਹੀ ਠੀਕ ਹੈ ਆਪਾਂ ਛੇਤੀ ਤੋਂ ਛੇਤੀ ਵਿਆਹਾਂਗੇ ਮੁੰਡੇ ਨੂੰ ਸੋਹਣੀ ਹੈਗੀ ਉਹ ਅੱਜ ਆ ਨਹੀਂ ਸਕੇ ਕੰਮ ਕਰਕੇ ਸਮਝ ਗਿਆ ਨਹੀਂ ਫਿਰ ਵੀ ਹੁਣ ਇੱਕ ਵਾਰ ਮੈਨੂੰ ਤਾਂ ਦੇਖੋ ਮੇਰੀ ਦਰਾਣੀ ਹੈ ਤੁਸੀਂ ਕਹੀ ਇਹ ਗੱਲਾਂ ਕਰਦੇ ਹੋ ਬਾਪੂ ਉਹ ਭਾਈ ਗੱਲ ਸੁਣ ਮੇਰੀ ਉਹ ਪੰਡਤ ਨੇ ਕਿਹਾ ਸੀ ਕਹਿੰਦਾ ਪੰਜ ਸੱਤ ਦਿਨ ਇਹਦਾ ਮੂੰਹ ਨਹੀਂ ਦੇਖਣਾ ਕੁੜੀ ਦਾ ਹਾਂ ਜਦੋਂ ਵੀ ਇਹਦਾ ਰਿਸ਼ਤਾ ਜੋ ਕਰਨ ਜਾਓਗੇ ਵੀ ਪਹਿਲੇ ਦਿਨ ਮੂੰਹ ਨਹੀਂ ਦੇਖਣਾ ਅੱਛਾ ਸਮਝ ਗਈ ਬਾਕੀ ਤੂੰ ਆਪ ਸਿਆਣੀ ਹੈ ਬਾਕੀ ਚੱਲ ਕੋਈ ਨਹੀਂ ਇਹਨੇ ਚਾਹ ਪਾਣੀ ਆਉਂਦਾ ਕੋਈ ਆਵਾਜ਼ ਬੂਤ ਤਾਂ ਸੁਣੀ ਲਵਾਂਗੇ ਕਿ ਨਹੀਂ ਬਾਈ ਹਾਂਜੀ ਹਾਂਜੀ ਬਾਈ ਮੈਂ ਕਹਿੰਦਾ ਸੀ ਮੂੰਹ ਤਾਂ ਦੇਖ ਲੈਂਦੇ ਆਪਾਂ ਓਏ ਮੂੰਹ ਦੇਖਣ ਨੂੰ ਕੀ ਹੋਇਆ ਵਾਲੇ ਤੈਨੂੰ 20 ਵਜੇ ਤੱਕ ਕਹਿੰਦਾ ਸੀ ਪੰਡਤ ਨੇ ਕਿਹਾ ਅੱਜ ਮੂੰਹ ਦੇਖਣਾ ਉਹ ਪਰੇ ਹੋਏ ਤੇ ਕੋਲੇ ਬੱਚੇ ਦੇ ਪੈਸੇ ਲੈਤੇ ਮੈਂ ਘੰਟਾ ਹੋਏ ਲਚਕੜੀਚਿਆਂ ਕਰੀ ਜਾਂਦੇ ਨੂੰ ਮੇਰੇ ਨਾਲ ਐਡਾ ਵੱਡਾ ਧੋਖਾ ਕੋਈ ਨਾ ਤੁਸੀਂ ਚੱਲੋ ਸਹੀ ਘਰੇ ਹੁਣ ਤਾਂ ਮੈਂ ਬਣਾਉਣਾ ਬੰਦੇ ਨਾਲੇ ਨਾ ਹੁਣ ਤੁਹਾਡੇ ਸਿਰ ਤੇ ਨਹੀਂ ਮੈਂ ਛੱਡਦਾ ਆਪ ਲੈ ਕੇ ਆਊਂਗਾ ਆਜੋ ਆਓ ਸਹੀ ਘਰੇ ਤੁਸੀਂ ਬਾਪੂ ਇਹ ਤਾਂ ਤੁਸੀਂ ਬਾਲੀ ਕੁੱਤੇ ਖਾਣੀ ਕਰਤੀ ਵਿਚਾਰੇ ਨਾਲ ਥੋੜੀ ਜੀ ਓਏ ਅਸੀਂ ਕੀ ਕਰਨਾ ਸੀ ਭਾਈ ਸਾਨੂੰ ਨਹੀਂ ਪਤਾ ਸੀ ਜਗਤਾਰ ਚਾਚੇ ਦੇ ਬੰਗੇ ਨੇ ਹੁਣੇ ਕਹਿ ਸਕੋ ਹੁਣ ਕਿਤੇ ਕੁਝ ਕਰਨਾ ਦੇਵੇ ਚਲ ਆ ਜਾ ਬਾਪੂ ਚਲ ਪੁੱਤਰਾ ਲੈ ਜਾ ਲੇਕੜੂ ਇੱਥੇ ਤਮੰਨਾ ਪੂਰੀ ਹੋ ਗਈ ਆ ਕੀ ਖਾਸ ਗੱਲ ਕੁੜੀ ਨੂੰ ਅੰਦਰ ਲਿਆਓ ਭਲਾ ਮੁੰਡੇ ਦੀ ਤਮੰਨਾ ਪੂਰੀ ਹੋ ਗਈ ਦੱਸਦਾ ਦੇ ਕਿੱਥੋਂ ਲਿਆਂਦੀ ਆ ਕੀਦੀ ਆ ਕੁਛ ਇਹ ਓਏ ਮੈਂ ਖਰੀਦ ਕੇ ਲੈ ਆ ਖਰੀਦ ਕੇ ਲੈ ਕੇ ਆਇਆ ਓਏ ਹਜਾ ਕੀ ਸਮਾਨ ਖਰੀਦ ਲਿਆ ਤੂੰ ਓ ਲੈ ਹੀ ਆਇਆ ਆਪਣਾ ਵਰਿੰਦਰ ਇੱਥੇ ਬੈਠ ਇੱਥੇ ਖੜ ਜਦੋਂ ਲੈ ਹੀ ਆਇਆ ਭੂਗਤੀ ਆ ਜਾਓ ਬਾਹਰ ਆ ਦੇਖ ਲੈ ਭਾਈ ਪਾਲੀ ਕੀ ਜੱਗ ਚੜਾਵਾ ਇਹਨੇ ਬੇ ਐ ਤਾਂ ਦੱਸ ਦੇ ਕਿੱਥੋਂ ਲੈ ਕੇ ਆਏ ਆ ਕਿੱਥੋਂ ਦੀ ਹੈਗੀ ਇਹ ਚੁੱਪੀ ਤੋਂ ਲੈ ਆਇਆ ਮੈਂ ਨਾਲੇ ਵਿਆਹ ਕੇ ਲੈ ਆਂਗਾ ਐਵੇਂ ਨਾ ਮੈਨੂੰ ਬੜਾ ਮੇਰੀ ਬੇਇੱਜ਼ਤੀ ਜੀ ਕਰੀ ਜਾਓ ਇੱਥੇ ਇਹਦੇ ਸਾਹਮਣੇ ਸਾਹ ਨਾ ਕੱਢਿਓ ਉਹ ਲੱਗਦਾ ਜੁੱਪੀ ਦਿਆ ਉਹ ਘੱਟੋ ਘੱਟ ਸਾਨੂੰ ਤਾਂ ਪੁੱਛ ਲੈਂਦਾ ਤੂੰ ਹੈ ਲੈ ਆ ਜੁੱਪੀ ਦੀ ਉਹ ਘੱਟੋ ਘੱਟ ਤੇਰੇ ਵੱਡੇ ਭਰਾ ਨੂੰ ਪੁੱਛ ਲੈਂਦਾ ਆ ਤੇਰੀ ਭਰਜਾਈ ਖੜੀ ਸੀ ਕੋਲੇ ਆਹੋ ਪੁੱਛ ਲੈਂਦਾ ਸੋਨੂੰ
ਤਾਂ ਤੁਹਾਨੂੰ ਪੁੱਛਦਾ ਸੀ ਨਾ ਹੁਣ ਤੱਕ ਤਾਂ ਹੀ ਮੇਰੇ ਡੋਲੇ ਕਰਾਤੇ ਲੱਗੇ ਆ ਬੋਲਣ ਓਏ ਅਸੀਂ ਕਿਹੜਾ ਬਾਨੀ ਮਾਰਦੇ ਸੀ ਉਹ ਬਸ ਪੁੱਛ ਪੁੱਛ ਕੇ ਤੁਹਾਨੂੰ ਅੱਕਿਆ ਪਿਆ ਮੈਂ ਹੁਣ ਮੇਰੀ ਗੱਲ ਸੁਣ ਲਓ ਬਾਹਰ ਦਿਓ ਪਾਣੀ ਕਿ ਮੈਂ ਆਪੇ ਵਾਰਾਂ ਵੀ ਬਾਹਰ ਦਿੰਦੇ ਹਾਂ ਐਡੀ ਕੀ ਗੱਲ ਹੈ ਆਹੋ ਉਹ ਫੁੱਲਬੱਤੀ ਆ ਜਾਓ ਬਾਹਰ अरे सरदार जी खिड़की नहीं खुल रही खोल दो चल तू तो जेड़ा काम करना कर लिया असि तो अपने पूरे कार बिहार कर लिए मुझे प्यास लगी है तनिक पानी देना तू ए तो मैं बार ना सी ओ कोई ना उनू पानी पीन दो बार ना सी और भर ले आओ मस्ती होनी है मजना कहू है हम तो खुशी वाली तेरे ब्याह जी चल जुगू जुगी टक्कर चल आया हूं जरा कुछ करना चाहता करता। जंबू जी बने।